ਜਿਨ੍ਹਾਂ ਕਾਲੀਆਂ ਭੇਡਾਂ ਕਾਰਨ ਲੋਕਾਂ ਨੂੰ ਹੜ੍ਹਾਂ ਦੀ ਮਾਰ ਸਹਿਣੀ ਪਈ ਹੈ ਉਹਨਾਂ ਦੀ ਪਛਾਣ ਕਰਕੇ ਜ਼ਿੰਮੇਵਾਰੀ ਤੈਅ ਕੀਤੀ ਜਾਵੇ ਅਤੇ ਜੋ ਨੁਕਸਾਨ ਲੋਕਾਂ ਦਾ ਹੋਇਆ ਹੈ ਉਸ ਵਿੱਚ ਇਹਨਾਂ ਦੀਆਂ ਤਨਖਾਹਾਂ ਦਾ ਹਿੱਸਾ ਵੀ ਪਾਇਆ ਜਾਵੇ। ਇਹ ਗੱਲ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਵਰਿੰਦਰ ਸਿੰਘ ਢਿੱਲੋਂ ਨੇ ਪ੍ਰੈਸ ਕਾਨਫਰੰਸ ਕਰ ਕਹੀ। ਵਰਿੰਦਰ ਸਿੰਘ ਢਿੱਲੋਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਨਦੀਆਂ ਦੀ ਲੰਬੇ ਸਮੇਂ ਤੋਂ ਸਫਾਈ ਵੱਲ ਧਿਆਨ ਨਾ ਦੇਣਾ ਹੀ ਇਹ ਹੜ੍ਹਾਂ ਦਾ ਵੱਡਾ ਕਾਰਨ ਹੈ ਅਤੇ ਇਸ ਦੇ ਲਈ ਸੰਬੰਧਿਤ ਵਿਭਾਗਾਂ ਦੀ ਅਣਗਹਿਲੀ ਵਰਤਣ ਵਾਲੇ ਅਧਿਕਾਰੀਆਂ ਦੀ ਜ਼ਿੰਮੇਵਾਰੀ ਤੈਅ ਹੋਣੀ ਬਣਦੀ ਹੈ। ਔਰ ਅਸੀਂ ਧਿਆਨ ਜ਼ਰੂਰ ਰਿਲੀਫ ਵੱਲ ਹੀ ਰੱਖਾਂਗੇ, ਲੇਕਿਨ ਆਉਣ ਵਾਲੇ ਸਮੇਂ 'ਚ ਜਦੋਂ ਇਹ ਸਾਰਾ ਰਿਲੀਫ ਵਰਕ ਖਤਮ ਹੋ ਜੂਗਾ ਉਦੋਂ ਇਹਦੀ ਜਵਾਬਦੇਹੀ ਅਸੀਂ ਜ਼ਰੂਰ ਸਰਕਾਰ ਤੋਂ ਆਉਣ ਵਾਲੇ ਸਮੇਂ ਵਿੱਚ ਜ਼ਰੂਰ ਸਰਕਾਰ ਨੂੰ ਵੀ ਕਹਾਂਗੇ ਔਰ ਇਸ ਚੀਜ਼ ਨੂੰ ਅਸੀਂ ਧਿਆਨ ਵਿੱਚ, ਕਿਉਂਕਿ ਅਫਸਰਸ਼ਾਹੀ ਨੂੰ ਐਂ ਅਸੀਂ ਸਰਕਾਰਾਂ ਵੀ ਬਦਲਦੀਆਂ ਰਹਿੰਦੀਆਂ, ਸਰਕਾਰਾਂ ਆਉਂਦੀਆਂ ਰਹਿੰਦੀਆਂ, ਲੀਡਰ ਬਦਲਦੇ ਰਹਿੰਦੇ, ਲੇਕਿਨ ਕਈ ਵਾਰ ਵੇਖਿਆ ਅਫਸਰ ਉਹੀ ਲੱਗਦੀ ਸੀ। ਸੋ ਜੋ ਕੰਮ ਆ ਉਹ ਅਫਸਰਾਂ ਦਾ ਔਰ ਅਫਸਰਾਂ ਨੂੰ ਇਹ ਕੰਮ ਕਰਨਾ ਚਾਹੀਦਾ ਸੀ। ਅਗਰ ਸਰਕਾਰ ਅਸੀਂ ਇਸ ਜ਼ਿੰਮੇਵਾਰੀ ਤੋਂ ਨਹੀਂ ਭੱਜ ਰਹੇ ਵੀ ਸਰਕਾਰ ਜ਼ਿੰਮੇਵਾਰੀ ਸਰਕਾਰ ਦੀ ਆ, ਕੈਪਟਨ ਸਾਹਿਬ ਦੀ ਆ, ਮੰਤਰੀਆਂ ਦੀ ਆ, ਉਹ ਵੀ ਉਨੇ ਅਕਾਊਂਟੇਬਲ ਆ। ਲੇਕਿਨ ਜਿਨ੍ਹਾਂ ਨੇ ਜਦੋਂ ਮੰਤਰੀ ਨੇ ਕਹਿ ਦਿੱਤਾ, ਸਰਕਾਰੀਆ ਸਾਹਿਬ ਨੇ 20 ਵਾਰ ਕਹਿ ਦਿੱਤਾ, ਮੁੱਖ ਮੰਤਰੀ ਨੇ ਕਹਿ ਦਿੱਤਾ, ਫਿਰ ਵੀ ਨਾ ਹੋਵੇ ਤਾਂ ਫਿਰ ਘੱਟੋ ਘੱਟ ਉਸ ਬੰਦੇ ਦੀ ਜਵਾਬਦੇਹੀ ਜ਼ਰੂਰ ਫਿਕਸ ਕਰਨੀ ਬਣਦੀ। ਸੋ ਮੇਰੀ ਸਿਰਫ ਕੁੱਲ ਮਿਲਾ ਕੇ ਇਹੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਔਰ ਇਹੀ ਪ੍ਰੈਸ ਕਾਨਫਰੰਸ ਦਾ ਇਹੀ ਜ਼ਰੀਆ ਵਾ ਵੀ ਇੱਕ ਤਾਂ ਅਕਾਊਂਟੇਬਿਲਟੀ ਫਿਕਸ ਹੋ, ਰਿਲੀਫ ਵਰਕ ਦੇ ਵਿੱਚ ਕੋਈ ਪੰਗਾ ਨਹੀਂ ਪੈਣਾ ਚਾਹੀਦਾ, ਅਸੀਂ ਉਹ ਚਾਹੁੰਦੇ ਹੋ ਹੋਵੇ, ਬੜੇ ਅਫਸਰਾਂ ਨੇ ਵਧੀਆ ਕੰਮ ਕੀਤਾ, ਕਿਸੇ ਦਾ ਮੋਰਾਲ ਨਾ ਡਾਊਨ ਹੋਵੇ, ਜਿਹੜੇ ਵਧੀਆ ਕੰਮ ਕਰ ਰਹੇ ਉਹਨਾਂ ਨੂੰ ਸ਼ਾਬਾਸ਼ੀ ਵੀ ਮਿਲਣੀ ਚਾਹੀਦੀ ਆ। ਲੇਕਿਨ ਜਿਹੜੀਆਂ ਕਾਲੀਆਂ ਭੇਡਾਂ ਇਹਨਾਂ ਨੂੰ ਜ਼ਰੂਰ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਅਕਾਊਂਟੇਬਿਲਟੀ ਫਿਕਸ ਕਰਕੇ ਇਹਨਾਂ ਦੇ ਉੱਤੇ ਐਕਸ਼ਨ ਹੋਣਾ ਚਾਹੀਦਾ।